ਭੋਲਾ ਜੀ, ਜੀ ਸਰ, ਤੁਸੀਂ ਹਮੇਸ਼ਾ ਵੇਟਰਾਂ ਵਾਸਤੇ, ਪੈਟਰੋਲ ਪੰਪ ਵਾਲਿਆਂ ਵਾਸਤੇ ਆਵਾਜ਼ ਚੁੱਕਦੇ ਹੋ ਜੀ ਸਰ, ਵੀ ਜਿਹੜੇ ਵੇਟਰ ਉਹਨਾਂ ਨੂੰ ਪੈਸੇ ਲੱਭਦੇ ਨੇ, TCS ਵਾਲਿਆਂ ਨੂੰ ਵੀ ਲੱਭਣ, ਪੈਟਰੋਲ ਪੰਪ ਵਾਲਿਆਂ ਮੁੰਡਿਆਂ ਨੂੰ ਵੀ ਲੱਭਣ, ਅੱਜ ਕਿਤੇ ਬਾਰੇ ਚ ਆਵਾਜ਼ ਚਾਹੀਦੀ। ਅੱਜ ਮੈਂ ਭਾਈ ਜਾਨ ਇੱਕ ਗੱਲ ਐ ਕਰਾਂਗਾ, ਅਸੀਂ ਤੁਸੀਂ ਬੜੇ ਬੜੇ ਮਹਿੰਗੇ ਬ੍ਰਾਂਡਾਂ ਤੇ ਜਾਂਦੇ ਆ, ਬੈਂਕਾਂ ਚ ਜਾਂਦੇ ਆ, ਕਿਸੇ ਪਾਰਕ ਚ ਜਾਂਦੇ ਆ, ਕਿਸੇ ਮੈਕਡੋਨਲਡ ਚ ਜਾਂਦੇ ਆ, ਬਾਹਰ ਗਾਰ ਮੈਂ ਖਲੋਤਾ ਹੁੰਦਾ, ਉਹ ਵੀ ਸਾਡਾ ਇਨਸਾਨ ਹੈ, ਵਾਹ, ਸਾਡਾ ਹੀ ਭਰਾ ਹੈ। ਅੱਲਾਹ ਤਾਲਾ ਮੁਸ਼ਕਿਲ ਵੇਲਾ ਇਨਸਾਨ 'ਤੇ ਆਉਂਦਾ, ਇਨਸਾਨ ਢਿੱਡ ਚੁੱਕ ਕੇ ਕਿਸੇ ਨੂੰ ਨਹੀਂ ਦੱਸਦਾ ਆਪਣਾ ਵੇਲਾ, ਆਪਣਾ ਦਰ ਕਦਰ ਕਰਦਾ। ਮੈਂ ਕਾਇੰਡਲੀ ਤੁਹਾਡੇ ਦੋਸਤਾਂ ਭਰਾਵਾਂ ਨੂੰ ਇੱਕ ਗੱਲ ਕਹਿੰਦਾ, ਤੁਸੀਂ ਮੈਕਡੋਨਲਡ 'ਚ ਮਹਿੰਗੇ ਮਹਿੰਗੇ ਹੋਟਲਾਂ 'ਚ ਖਾਣਾ ਖਾਂਦੇ ਹੋ, ਉੱਥੇ ਵੇਟਰਾਂ ਨੂੰ ਟਿਪ ਦਿੰਦੇ ਹੋ, ਸਾਰੇ ਆਪ ਗੱਲਾਂ ਨੂੰ ਦਿੰਦੇ ਹੋ। ਗਨਮੈਨ ਤੁਹਾਡੀ ਸਪੈਸ਼ਲ ਗਨਮੈਨ ਦੀ ਖਸੂਸੀਅਤ ਤੁਹਾਨੂੰ ਦੱਸ ਦਿੰਦਾ, ਉਹਦੀ ਗਰੀਬੀ, ਜਿਹੜਾ ਗਨਮੈਨ ਤੁਹਾਡੀ ਗੱਡੀ ਦਾ ਇਸ਼ਾਰਾ ਕਰਕੇ ਤੁਹਾਨੂੰ ਪਾਰਕਿੰਗ ਦਾ ਰਾਹ ਦਿੰਦਾ ਨਾ, ਉਹਦਾ ਮਤਲਬ ਹੁੰਦਾ ਉਹ ਤੁਹਾਡੇ ਕੋਲ ਮਦਦ ਚਾਹੁੰਦਾ। ਅਤੇ ਪਲੀਜ਼ ਮੇਰੇ ਭਰਾਓ, ਮੈਂ ਤੁਹਾਡੇ ਅੱਗੇ ਹੱਥ ਬੰਨਣਾ, ਗਨਮੈਨਾਂ ਨੂੰ 100, 50, 200 ਦੇ ਦਿਆ ਕਰੋ, ਤੁਹਾਨੂੰ ਘੋੜੂ ਦੂਜੀ ਵਾਰ ਸਾਲਣ ਵੀ ਨਹੀਂ ਨਾ ਲੱਭਦਾ, ਅਤੇ ਤੁਹਾਨੂੰ ਉਹ ਵੀ ਗਨਮੈਨ ਸਲੂਟ ਮਾਰਦਾ। ਸਾਰਾ ਅੱਜ ਕਰੋ। ਅਤੇ ਮੈਂ ਆਪਣੇ ਭਰਾਵਾਂ ਨੂੰ ਇੱਕ ਰਿਕੁਐਸਟ ਕਰਾਂਗਾ, ਹਾਸ ਕੱਲ੍ਹ ਦੇ ਬੈਂਕਾਂ ਦੇ ਜਿਹੜੇ ਗਨਮੈਨ ਹੁੰਦੇ ਨੇ, ਉਹ ਵੀ ਮਾੜੇ ਲੋਕ ਹੁੰਦੇ ਨੇ। ਬੈਂਕ 'ਚੋਂ ਨਿਕਲਦੇ ਤੁਸੀਂ ਕਰੋੜਾਂ ਲੱਖਾਂ ਰੁਪਇਆ ਲੈ ਕੇ ਅੱਗੇ ਜਾਂਦੇ ਹੋ, ਪਿੱਛੇ ਜਾਂਦੇ ਹੋ, 100, 50 ਉਹਨੂੰ ਦੇ ਦਿਆ ਕਰੋ, ਅੱਲਾਹ ਤਾਲਾ ਬੜਾ ਰਾਜ਼ੀ ਹੁੰਦਾ, ਉਹਨਾਂ ਦੇ ਚਿਹਰੇ 'ਤੇ ਰੌਣਕ ਆ ਜਾਏਗੀ। ਜੇ ਬੱਚਿਆਂ ਨੂੰ ਰਾਤੀ 100, 50, 200 ਦੇ ਫਰੂਟ ਘਰ ਖੜੇ, ਬੜਾ ਖੁਸ਼ ਹੋਏਗਾ। ਮਾੜੇ ਮਾੜੇ ਲੋਕ ਹੁੰਦੇ ਨੇ, ਬੜੀ ਬੜੀ ਦੂਰੀ ਸ਼ਹਿਰਾਂ ਤੋਂ ਮਿਹਨਤ ਕਰਨ ਆਏ ਹੋਏ, ਅਤੇ ਗਨਮੈਨ ਸਿਕਿਉਰਿਟੀ ਦੁਨੀਆ ਦਾ ਸਭ ਤੋਂ ਖਤਰਨਾਕ ਕੰਮ ਹੈ, ਗਨਮੈਨ ਹੀ। 100 ਨੀਮ ਸਿਮ ਇਨਸਾਨ ਹੋਏ, ਸਭ ਤੋਂ ਪਹਿਲੇ ਗਨਮੈਨ ਮਰਦਾ, ਦੂਜਾ ਬੰਦੇ ਨੂੰ ਬਾਅਦ 'ਚ ਕੁਝ ਹੁੰਦਾ। ਅਤੇ ਪਲੀਜ਼ ਉਹਨਾਂ ਨੂੰ 100, 50 ਦਿਆ ਕਰੋ, ਉਹਨਾਂ ਦੇ ਘਰ ਦਾ ਰੋਜ਼ਗਾਰ ਚੱਲ ਜਾਏ, ਉਹਨਾਂ ਦੇ ਚਿਹਰੇ 'ਤੇ ਰੌਣਕ ਆ ਜਾਏ। ਮੈਂ ਹਾਸ ਕਰ ਵੱਡੇ ਵੱਡੇ ਬ੍ਰਾਂਡਾਂ ਨੂੰ ਕਹਿਣਾ, ਤੁਸੀਂ 5,000, 10,000, 20,000 ਦਾ ਜੋੜਾ ਲੈਂਦੇ ਹੋ, ਬਾਹਰ ਗਨਮੈਨ ਨੂੰ ਕੁਝ ਨਹੀਂ ਦਿੰਦੇ, ਗਨਮੈਨ ਤੁਹਾਨੂੰ ਪ੍ਰੋਟੋਕੋਲ ਦਿੰਦਾ, ਬੂਹਾ ਖੋਲਦਾ, ਬੂਹਾ ਬੰਦ ਕਰਦਾ, ਇਹਦਾ ਮਤਲਬ ਬਹਿ ਹੁੰਦਾ ਉਹ ਗਿਰਿਆ ਇਨਸਾਨ ਹੈ, ਉਹਨੂੰ ਗਿਰਿਆ ਇਨਸਾਨ ਮਤ ਸਮਝੋ, ਉਹਨੂੰ ਇੱਜ਼ਤ ਦਿਓ। ਅੱਲਾਹ ਤਾਲਾ ਖੁਸ਼ ਹੁੰਦਾ ਕਿਸੇ ਦੀ ਜ਼ਿੰਦਗੀ 'ਚ, ਕਿਸੇ ਗਨਮੈਨ ਨੂੰ ਕੋਲ ਖਲੋ ਕੇ ਉਹਨੂੰ ਉਹਦੇ ਦਿਲ ਦੀ ਗੱਲ ਪੁੱਛਿਓ, ਉਹਨੂੰ ਪੁੱਛਿਓ ਕਦੀ ਤੂੰ ਫਲਾਣੀ ਚੀਜ਼ ਖਾਧੀ ਹੈ, ਉਹ ਰੋ ਕੇ ਤੁਹਾਨੂੰ ਦੱਸੇਗਾ, ਮੈਂ ਜ਼ਿੰਦਗੀ 'ਚ ਨਹੀਂ ਖਾਧੀ। ਮੈਂ ਇੱਕ ਗਨਮੈਨ ਨੂੰ ਪੁੱਛਿਆ, ਮੈਂ ਨਾਲ ਉਹਨੂੰ ਸੀਨੇ ਲਾ ਕੇ ਪੁੱਛਿਆ, ਭਾਅ ਜੀ ਪੀਜ਼ਾ ਖਾਂਦਾ, ਕਹਿੰਦਾ ਪੀਜ਼ਾ ਕੀ ਹੁੰਦਾ, ਮੇਰੇ ਦਿਲ ਦੇ ਆਸੂ ਆ ਗਏ। ਮੈਂ ਉਹਨੂੰ ਬੇਕਰੀ 'ਤੇ ਖੜਿਆ, ਉਹਨੂੰ ਮੈਂ ਹਾਏ ਮਾਹੇ ਆ ਪੀਜ਼ੇ ਨੇ, ਉਹਨੂੰ ਮੈਂ ਮੁਤਲਿਫ ਲੈ ਕੇ ਦਿੱਤੇ, ਅਤੇ ਉਹ ਮੇਰੇ ਸਾਹਮਣੇ ਰੋ ਰੋ ਕੇ ਖਾਇਆ ਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਇਹ ਭਾਅ ਜੀ ਪੀਜ਼ੇ ਖਾਧੇ ਨੇ। ਅਤੇ ਮੈਂ ਤੁਹਾਡੇ ਕੋਲ ਰਿਕੁਐਸਟ ਕਰਨਾ, ਗਨਮੈਨ ਵੀ ਇੱਕ ਗੁਰਬਤ ਲੋਕ ਨੇ, ਮਾੜੇ ਲੋਕ ਨੇ, ਸਾਡੇ ਭੈਣਾਂ ਭਰਾ ਹੁੰਦੇ ਨੇ, ਅੱਲਾਹ ਤਾਲਾ ਸਵੇਲੇ ਤੋਂ ਬਚਾਏ। ਅਤੇ ਇੱਕ ਹੋਰ ਗੱਲ, ਅਸੀਂ ਤੁਸੀਂ ਵੱਡੇ ਵੱਡੇ ਬ੍ਰਾਂਡਾਂ 'ਤੇ ਜਾਂਦੇ ਹਾਂ, ਕਦੀ ਜ਼ਿੰਦਗੀ ਦੇ ਵਿੱਚ ਸੂਟ ਦੀ ਜੋ ਕੀਮਤ ਹੈ ਨਾ, ਉਹ ਹੀ ਦੇਣੀ, ਇੱਕ ਟਹਿਰੀ ਆ ਨਾ, ਘੱਟ ਨਹੀਂ ਦੇਣਾ। ਛੋਟੇ ਦੁਕਾਨਦਾਰ ਕੋਲ ਜਾਂਦੇ ਹੋ, ਛੱਬਜੀ ਵਾਲੇ ਕੋਲ ਜਾਂਦੇ ਹੋ, ਕਿਸੇ ਰੇਹੜੀ ਵਾਲੇ ਕੋਲ ਜਾਂਦੇ ਹੋ, ਉਹਦੇ ਕੋਲ ਤੁਸੀਂ ਬਹਿਸ ਕਰਦੇ ਹੋ, ਵੱਡੇ ਦੁਕਾਨਾਂ 'ਤੇ ਤੁਸੀਂ ਨਹੀਂ ਕਰਦੇ। ਅਤੇ ਪਲੀਜ਼ ਖੁਦਾ ਦਾ ਵਾਸਤਾ, ਜੇ ਮਾੜੇ ਬੰਦੇ ਨਾਲ ਬਹਿਸ ਨਾ ਕਰਿਆ ਕੋਲ, ਜੇ ਉਹ 100 ਮੰਗਦਾ ਉਹਨੂੰ 100 ਦੇ ਦਿਆ ਕੋਲ, ਜੇ 200 ਮੰਗਦਾ ਉਹਨੂੰ 200 ਦੇ ਦਿਆ ਕੋਲ, ਇਹਦੇ 'ਚ ਰੱਬ ਰਾਜ਼ੀ ਹੁੰਦਾ, ਰੱਬ ਨਾਰਾਜ਼ ਨਹੀਂ ਹੁੰਦਾ। ਵੱਡੇ ਬ੍ਰਾਂਡਾਂ ਦੀ ਬਹਿਸ ਕਰ ਲਿਆ ਕਰੋ, ਸੋਹਣਾ ਲੱਗਦਾ, ਛੋਟੇ ਜਿਹੜੇ ਬੰਦੇ ਨੇ ਉਹਨਾਂ ਨੂੰ ਕਿਰਾਇਆ ਪੂਰਾ ਹੁੰਦਾ, ਰੇਹੜੀ ਲਾਈ ਹੁੰਦੀ ਉਹ ਪੂਰੀ ਹੁੰਦੀ ਹੈ, ਉਹਨਾਂ ਦੀ ਮਦਦ ਕਰ ਲਿਆ ਕਰੋ। ਬਸ ਮੇਰੀ ਤੁਹਾਡੇ ਕੋਲ ਰਿਕੁਐਸਟ ਹੈ, ਇਹਨਾਂ ਲੋਕਾਂ ਦਾ ਵੀ ਸੋਚਿਆ, ਗਨਮੈਨਾਂ ਦਾ ਵੀ ਜ਼ਰੂਰ ਸੋਚਿਆ ਕਰੋ, ਬ੍ਰਾਂਡਾਂ ਵਾਲੇ ਹੋ ਗਏ, ਬੈਂਕਾਂ ਵਾਲੇ ਹੋ ਗਏ, ਪਾਰਕਾਂ ਵਾਲੇ ਹੋ ਗਏ, ਮੈਕਡੋਨਲਡ ਦੇ ਹੋ, ਇਹਨਾਂ ਲੋਕਾਂ ਦਾ ਵੀ ਸੋਚਿਆ ਕਰੋ। ਪਲੀਜ਼ ਲਵ।